ਪੰਜਾਬੀ ਲਹਿਰ ਸਾਂਝਾ ਸਾਂਝ ਪੰਜਾਬੀਆਂ ਦਾ ਕਹਿਣ ਵਿੱਚ ਜਿਸ ਬੰਦੇ ਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਲਾਹੌਰ ਅੰਦਰ ਹਰ ਸਮਝਦਾ ਕਿ 12 ਗੇਟ ਨੇ ਪਰ ਲਾਹੌਰ ਅੰਦਰ 13 ਗੇਟ ਨੇ। ਪਹਿਲਾ ਗੇਟ ਬਾਟੀ ਗੇਟ ਤੇ ਆਖਰੀ ਗੇਟ ਟਕਸਾਲੀ ਗੇਟ। ਆਓ ਅੱਜ ਤੁਹਾਨੂੰ ਇਹਨਾਂ ਸਾਰੇ ਗੇਟਾਂ ਦੇ ਦਰਸ਼ਨ ਕਰਾਈਏ ਤੇ ਲਾਹੌਰ ਦੀ ਸੈਰ ਕਰਾਈਏ ਤੇ ਆਨੰਦ ਮਾਣੀਏ। ਪਹਿਲਾ ਗੇਟ ਬਾਟੀ ਗੇਟ, ਮੋਰੀ ਗੇਟ, ਲਾਹੌਰੀ ਗੇਟ, ਸਾਲਮੀ ਗੇਟ, ਮੋਚੀ ਗੇਟ, ਅਕਬਰੀ ਗੇਟ, ਗੇਟ, ਜਾਕੀ ਗੇਟ, ਸ਼ੇਰਾਂ ਵਾਲਾ ਗੇਟ, ਕਸ਼ਮੀਰੀ ਗੇਟ, ਮਸਤੀ ਗੇਟ, ਰੋਸ਼ਨਾਈ ਗੇਟ ਤੇ ਆਖਰੀ ਟਕਸਾਲੀ ਗੇਟ। ਆਓ ਆਨੰਦ ਮਾਣੀਏ, ਲਾਹੌਰ ਦੀ ਸੈਰ ਕਰੀਏ। ਪੰਜਾਬੀ ਸਾਡਾ ਸਾਰੇ ਪੰਜਾਬੀਆਂ ਦਾ ਪ੍ਰੋਗਰਾਮ ਇੱਕ ਵਾਰ ਫਿਰ ਰਾਣਾ ਸਾਹਿਬ ਜੀ ਦੇ ਨਾਲ ਅਸੀਂ ਸਾਰੇ ਦਿੱਲੀ ਲਾਹੌਰ ਦੇ ਗੇਟਾਂ ਤੋਂ ਦਰਸ਼ਨ ਕਰਾਵਾਂਗੇ। ਆਓ ਦਰਸ਼ਨ ਕਰੀਏ। ਇਹ ਲਾਹੌਰ ਦਾ ਬੜਾ ਖੂਬਸੂਰਤ ਗੇਟ ਹੈ ਜਿਹਦਾ ਨਾਮ ਦਿੱਲੀ ਗੇਟ ਹੈ, ਕਿਉਂਕਿ ਇਹਦਾ ਮੂੰਹ ਦਿੱਲੀ ਵਾਲੇ ਪਾਸੇ ਸੀ, ਇਸ ਲਈ ਇੱਥੇ ਦਿੱਲੀ ਗੇਟ ਹੈ। ਅਤੇ ਜਿਹੜਾ ਦਿੱਲੀ ਦੇ ਵਿੱਚ ਗੇਟ ਹੈ ਉਹਦਾ ਨਾਂ ਲਾਹੌਰੀ ਗੇਟ ਹੈ, ਕਿਉਂਕਿ ਉਹਦਾ ਮੂੰਹ ਲਾਹੌਰ ਵਾਲੇ ਪਾਸੇ ਸੀ। ਮਤਲਬ ਚੰਦ ਬੱਚੇ ਹੋਏ ਜਿਹੜੇ ਗੇਟ ਨੇ ਲਾਹੌਰ ਦੇ ਦਰਵਾਜ਼ੇ ਨੇ, ਉਹਨਾਂ 'ਚ ਇੱਕ ਖੂਬਸੂਰਤ ਦਰਵਾਜ਼ਾ। ਲਾਹੌਰ ਦੇ 12 ਦਰਵਾਜ਼ਿਆਂ 'ਚੋਂ ਇੱਕ ਦਰਵਾਜ਼ਾ ਜਿਹੜਾ ਉਸ ਸਮੇਂ ਤਾਂ ਬਹੁਤ ਖੂਬਸੂਰਤ ਸੀ, ਮਗਰ ਹੁਣ ਵਕਤ ਦੇ ਨਾਲ ਨਾਲ ਜਿਹੜਾ ਉਹ ਆਪਣੀ ਅਸਲ ਹਾਲਤ ਖੋਂਦਾ ਜਾ ਰਿਹਾ। ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਅੰਦਰ ਇਹਦੇ ਸੱਜੇ ਅਤੇ ਖੱਬੇ ਦੋ ਸ਼ੇਰ ਜਿਹੜੇ ਨੇ ਉਹ ਸੰਗਲਾਂ ਦੇ ਨਾਲ ਬੰਨੇ ਜਾਂਦੇ ਸਨ, ਜਿਹਦਾ ਨਾਂ ਪੈ ਗਿਆ ਫਿਰ ਬਾਅਦ ਦੇ ਵਿੱਚੋਂ ਸ਼ੇਰਾਂ ਵਾਲਾ ਗੇਟ। 12 ਦਰਵਾਜ਼ਿਆਂ 'ਚੋਂ ਇੱਕ ਦਰਵਾਜ਼ਾ ਜਿਹਦਾ ਨਾਂ ਹੈ ਸ਼ੇਰਾਂ ਵਾਲਾ ਗੇਟ। ਮਤਲਬ ਇਹਦੇ ਬਾਰੇ ਕਿਹਾ ਜਾਂਦਾ 12 ਦਰਵਾਜ਼ੇ ਲਾਹੌਰ ਦੇ 12 ਦਰਵਾਜ਼ਿਆਂ 'ਚੋਂ ਇੱਕ ਜਿਹੜਾ ਦਰਵਾਜ਼ਾ ਹਜੇ ਬਾਕੀ ਹੈ ਉਹਨਾਂ 'ਚ ਇਹ ਹੈ ਕਸ਼ਮੀਰੀ ਗੇਟ। ਕਹਿੰਦੇ ਨੇ ਇਹਦਾ ਮੂੰਹ ਕਸ਼ਮੀਰ ਵਾਲੇ ਪਾਸੇ ਸੀ ਅਤੇ ਇਹਦਾ ਨਾਂ ਪੈ ਗਿਆ ਕਸ਼ਮੀਰੀ ਗੇਟ। ਠੀਕ ਹੈ ਨਾ। ਇਹ ਗੇਟ ਲਾਹੌਰ ਦੇ 12 ਦਰਵਾਜ਼ਿਆਂ 'ਚ ਇੱਕ ਦਰਵਾਜ਼ਾ ਜਿਹੜਾ ਆਪਣੀ ਅਸਲ ਹਾਲਤ 'ਚ ਮੌਜੂਦ ਹੈ। ਕਿਹਾ ਜਾਂਦਾ ਹੈ ਕਿ ਇਸ ਦਰਵਾਜ਼ੇ ਦੇ ਬਾਰੇ 'ਚ ਜਿਹੜਾ ਲਾਹੌਰ ਕਾ ਚਲਾਸੀ ਦੇ ਵਿੱਚ ਹਕੀਮ ਜਿਹੜਾ ਅਹਿਮਦ ਸ਼ੁਜਾਹ ਲਿਖਦੇ ਨੇ ਕਿ ਇੱਥੇ ਮੁਲਤਾਨ ਦੇ ਜਿਹੜੇ ਬੁੱਢੀ ਜੰਗਜੂ ਸਨ ਉਹ ਮੁਗਲਾਂ ਦੇ ਆਉਣ ਤੋਂ ਪਹਿਲੇ ਇੱਥੇ ਰਹਿੰਦੇ ਸਨ। ਠੀਕ ਹੈ ਨਾ। ਉਸ ਵਜ੍ਹਾ ਤੋਂ ਇਹਨਾਂ ਦਾ
ਜਿਹੜਾ ਨਾਮ ਸੀ ਟੁੱਟੀ ਗੇਟ ਸੀ, ਲੇਕਿਨ ਆਹਿਸਤਾ ਆਹਿਸਤਾ ਟੁੱਟੀ ਦਾ ਵਿਗੜਦਾ ਹੋਇਆ ਨਾਂ ਫਾਟੀ ਗੇਟ ਪੈ ਗਿਆ। ਬੜੇ ਵਿਦਵਾਨ ਜਿਹੜੇ ਨੇ, ਬਸ ਲੋਕ ਜਿਹੜੇ ਨੇ ਜਾਂ ਬਾਹਰ ਹਿਸਟੋਰੀਅਨ ਇਹ ਵੀ ਕਹਿੰਦੇ ਨੇ ਕਿ ਇਸੇ ਜਗ੍ਹਾ 'ਤੇ ਦੁੱਲਾ ਭੱਟੀ ਨੂੰ ਜਿਹੜਾ ਸੀ ਉਹ ਫਾਂਸੀ ਦਿੱਤੀ ਗਈ ਸੀ ਪਾਟੀ ਚੌਕ 'ਚ। ਲਾਹੌਰ ਦੇ ਬਾਰਾਂ ਦਰਵਾਜ਼ਿਆਂ 'ਚ ਇੱਕ ਦਰਵਾਜ਼ਾ ਹੈ ਜਿਹਦਾ ਨਾਮ ਲੋਹਾਰੀ ਦਰਵਾਜ਼ਾ ਹੈ। ਲੋਹਾਰੀ ਦਰਵਾਜ਼ਾ ਵੀ ਕਿਹਾ ਜਾਂਦਾ ਅਤੇ ਲੋਹੜੀ ਦਰਵਾਜ਼ਾ ਵੀ ਕਿਹਾ ਜਾਂਦਾ। ਕਿੰਨਾ ਸ਼ਾਨਦਾਰ ਆਪਣੇ ਸੀਨੇ ਬਈਆਂ ਅੱਜ ਵੀ ਸਲਾਮਤ ਹੈ। ਇਹ ਜੀ ਲਾਹੌਰ ਦੇ ਬਾਰਾਂ ਦਰਵਾਜ਼ਿਆਂ ਦੇ ਵਿੱਚੋਂ ਇੱਕ ਦਰਵਾਜ਼ਾ ਤਾਂ ਨਹੀਂ ਹੈ, ਲਾਹੌਰ ਦੀਆਂ ਲਾਹੌਰ ਦੇ ਬਾਰਾਂ ਦਰਵਾਜ਼ੇ ਅਤੇ ਇੱਕ ਮੋੜੀ ਸੀ, ਠੀਕ ਹੈ ਨਾ। ਕਿਹਾ ਜਾਂਦਾ ਕਿ ਰਾਤ ਦੇ ਸਮਾਂ ਜਿਹੜਾ ਸੀ ਉਹ ਬੰਦ ਹੋ ਜਾਂਦੇ ਸਨ ਗੇਟ ਸਾਰੇ, ਇੱਕ ਮੋੜੀ ਜਿਹੜੀ ਸੀ ਉਹ ਸਿਰਫ ਖੁੱਲ੍ਹੀ ਰਹਿੰਦੀ ਸੀ, ਠੀਕ ਹੈ, ਜਿਹਦੇ 'ਚੋਂ ਲਾਹੌਰ ਦਾ ਜਿਹੜਾ ਵੇਸਟੇਜ ਸੀ ਉਹ ਬਾਹਰ ਜਾ ਸਕਦਾ ਸੀ। ਅੱਛਾ, ਅਤੇ ਉਹ ਹੈ ਗੇਟ ਤਾਂ ਨਹੀਂ ਹੈ, ਲਾਹੌਰ ਦੀ ਪੌੜੀ ਹੈ।